ਦੇਖਣ ਚ ਲੱਗਦੇ ਨੇ ਚੰਗੇ ਭਲੇ ਪਰ ਕਰ ਗਏ ਨੀਚ ਹਰਕਤ। ਸੀਸੀਟੀਵੀ ਕੈਮਰੇ ਦੇ ਵਿੱਚ ਹੋਏ ਕੈਦ। ਤਾਂ ਦੱਸ ਦਈਏ ਕਿ ਚੋਰ ਸ਼ਰੇਆਮ ਤੁਹਾਡੇ ਘਰ ਦੇ ਬਾਹਰ ਤੋਂ ਬਾਈਕ ਚੋਰੀ ਕਰ ਲੈਂਦੇ ਨੇ ਤੇ ਜਦ ਤੱਕ ਤੁਹਾਨੂੰ ਪਤਾ ਲੱਗਦਾ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਤਾਂ ਕੈਮਰੇ ਦੇ ਵਿੱਚ ਦੋ ਚੋਰ ਕੈਦ ਹੋਏ ਨੇ ਜਿਸ ਦੇ ਵਿੱਚ ਇਹ ਇੱਕ ਬਾਈਕ ਚੋਰੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੇ ਨੇ। ਤਾਂ ਤਸਵੀਰਾਂ ਵਿੱਚ ਵੇਖੋ ਤੇ ਪਹਿਚਾਣੋ ਇਹਨਾਂ ਚੋਰਾਂ ਨੂੰ ਕਿ ਕਿਤੇ ਤੁਹਾਡੇ ਇਲਾਕੇ ਦੇ ਵਿੱਚ ਇਹ ਚੋਰੀਆਂ ਤਾਂ ਨਹੀਂ ਕਰ ਰਹੇ। ਜੇਕਰ ਕੋਈ ਵੀ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਨੂੰ ਸਾਂਝੀ ਕਰੋ। ਤਾਂ ਦੱਸ ਦਈਏ ਕਿ ਇਹ ਦੋ ਚੋਰ ਬਾਈਕ 'ਤੇ ਸਵਾਰ ਹੋ ਕੇ ਆਉਂਦੇ ਨੇ ਜਿਸ ਤੋਂ ਬਾਅਦ ਇਹ ਗਲੀ ਦੇ ਵਿੱਚ ਖੜ੍ਹੀ ਇੱਕ ਬਾਈਕ ਜੋ ਕਿ ਬਿਲਕੁਲ ਘਰ ਦੇ ਸਾਹਮਣੇ ਖੜ੍ਹੀ ਹੁੰਦੀ ਹੈ ਉਸਨੂੰ ਨਿਸ਼ਾਨਾ ਬਣਾਉਂਦੇ ਨੇ ਪਰ ਉਸਨੂੰ ਕੱਢਣ ਦੇ ਵਿੱਚ ਇਹਨਾਂ ਨੂੰ ਦਿੱਕਤ ਆ ਰਹੀ ਸੀ। ਤਾਂ ਪਹਿਲਾਂ ਇਹ ਮੌਕੇ 'ਤੇ ਖੜ੍ਹੀਆਂ ਦੋ ਸਕੂਟੀਆਂ ਨੂੰ ਸਾਈਡ 'ਤੇ ਕਰਕੇ ਰਸਤਾ ਬਣਾਉਂਦੇ ਨੇ ਜਿਸ ਤੋਂ ਬਾਅਦ ਵੇਖਦੇ ਹੀ ਵੇਖਦੇ ਇਹ ਬਾਈਕ 'ਤੇ ਇੱਕ ਨਕਲੀ ਚਾਬੀ ਲਗਾਉਂਦੇ ਨੇ ਅਤੇ ਚਾਬੀ ਤੋਂ ਬਾਅਦ ਇਹ ਬਾਈਕ ਨੂੰ ਬੈਕ ਕਰਕੇ ਉੱਥੋਂ ਕੱਢ ਲੈਂਦੇ ਨੇ ਜਿਸ ਤੋਂ ਬਾਅਦ ਬਾਈਕ ਸਟਾਰਟ ਕਰਦੇ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀਆਂ ਇਹ ਤਸਵੀਰਾਂ ਕੈਦ ਹੋਈਆਂ ਨੇ। ਤਾਂ ਗੌਰ ਦੇ ਨਾਲ ਵੇਖੋ ਇਹਨਾਂ ਚਿਹਰਿਆਂ ਨੂੰ। ਜੇਕਰ ਕੋਈ ਵੀ ਜਾਣਕਾਰੀ ਮਿਲਦੀ ਹੈ ਤਾਂ ਇਸ ਸੰਬੰਧੀ ਪੁਲਿਸ ਨੂੰ ਜ਼ਰੂਰ ਸਾਂਝੀ ਕਰੋ। ਤਾਂ ਦੱਸ ਦਈਏ ਕਿ ਇਹ ਚੋਰੀ ਬਟਾਲਾ ਤੋਂ ਸਾਹਮਣੇ ਆਈ ਹੈ ਜਿੱਥੇ ਚੋਰਾਂ ਦੇ ਵੱਲੋਂ ਸ਼ਰੇਆਮ ਇਸ ਬਾਈਕ ਦੀ ਚੋਰੀ ਕੀਤੀ ਗਈ ਹੈ। ਤਾਂ ਦਿਨ ਦੇ ਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਕੈਮਰੇ ਦੇ ਵਿੱਚ ਇਹ ਚੋਰ ਕੈਦ ਹੋਏ ਨੇ। ਤਾਂ ਗੌਰ ਦੇ ਨਾਲ ਤਸਵੀਰਾਂ ਦੇਖੋ ਅਤੇ ਇਹਨਾਂ ਚੋਰਾਂ ਨੂੰ ਲੱਭਣ ਦੇ ਵਿੱਚ ਮਦਦ ਕਰੋ। ਤਾਂ ਇਸ ਤੋਂ ਪਹਿਲਾਂ ਕਿ ਇਹ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤਾਂ ਇਸ ਸੰਬੰਧੀ ਜਾਣਕਾਰੀ ਜ਼ਰੂਰ ਸਾਂਝੀ ਕਰੋ ਜੇਕਰ ਇਹ ਚੋਰ ਤੁਹਾਨੂੰ ਕਿਤੇ ਵੀ ਵਿਖਦੇ ਨੇ। ਦਿਖਣ ਚ ਲੱਗਦੇ ਨੇ ਚੰਗੇ ਭਲੇ ਪਰ ਕਰ ਗਏ ਨੀਚ ਹਰਕਤ। ਸੀਸੀਟੀਵੀ ਕੈਮਰੇ ਦੇ ਵਿੱਚ ਹੋਏ ਕੈਦ। ਤਾਂ ਦੱਸ ਦਈਏ ਕਿ ਚੋਰ ਸ਼ਰੇਆਮ ਤੁਹਾਡੇ ਘਰ ਦੇ ਬਾਹਰ ਤੋਂ ਬਾਈਕ ਚੋਰੀ ਕਰ ਲੈਂਦੇ ਨੇ ਤੇ ਜਦ ਤੱਕ ਤੁਹਾਨੂੰ ਪਤਾ ਲੱਗਦਾ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਤਾਂ ਕੈਮਰੇ ਦੇ ਵਿੱਚ ਦੋ ਚੋਰ ਕੈਦ ਹੋਏ ਨੇ ਜਿਸ ਦੇ ਵਿੱਚ ਇਹ ਇੱਕ ਬਾਈਕ ਚੋਰੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੇ ਨੇ। ਤਾਂ ਤਸਵੀਰਾਂ ਵਿੱਚ ਵੇਖੋ ਤੇ ਪਹਿਚਾਣੋ ਇਹਨਾਂ ਚੋਰਾਂ ਨੂੰ ਕਿ ਕਿਤੇ ਤੁਹਾਡੇ ਇਲਾਕੇ ਦੇ ਵਿੱਚ ਇਹ ਚੋਰੀਆਂ ਤਾਂ ਨਹੀਂ ਕਰ ਰਹੇ। ਜੇਕਰ ਕੋਈ ਵੀ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਨੂੰ ਸਾਂਝੀ ਕਰੋ। ਤਾਂ ਦੱਸ ਦਈਏ ਕਿ ਇਹ ਦੋ ਚੋਰ ਬਾਈਕ 'ਤੇ ਸਵਾਰ ਹੋ ਕੇ ਆਉਂਦੇ ਨੇ ਜਿਸ ਤੋਂ ਬਾਅਦ ਇਹ ਗਲੀ ਦੇ ਵਿੱਚ ਖੜ੍ਹੀ ਇੱਕ ਬਾਈਕ ਜੋ ਕਿ ਬਿਲਕੁਲ ਘਰ ਦੇ ਸਾਹਮਣੇ ਖੜ੍ਹੀ ਹੁੰਦੀ ਹੈ ਉਸਨੂੰ ਨਿਸ਼ਾਨਾ ਬਣਾਉਂਦੇ ਨੇ ਪਰ ਉਸਨੂੰ ਕੱਢਣ ਦੇ ਵਿੱਚ ਇਹਨਾਂ ਨੂੰ ਦਿੱਕਤ ਆ ਰਹੀ ਸੀ। ਤਾਂ ਪਹਿਲਾਂ ਇਹ ਮੌਕੇ 'ਤੇ ਖੜ੍ਹੀਆਂ ਦੋ ਸਕੂਟੀਆਂ ਨੂੰ ਸਾਈਡ 'ਤੇ ਕਰਕੇ ਰਸਤਾ ਬਣਾਉਂਦੇ ਨੇ ਜਿਸ ਤੋਂ ਬਾਅਦ ਵੇਖਦੇ ਹੀ ਵੇਖਦੇ ਇਹ ਬਾਈਕ 'ਤੇ ਇੱਕ ਨਕਲੀ ਚਾਬੀ ਲਗਾਉਂਦੇ ਨੇ ਅਤੇ ਚਾਬੀ ਤੋਂ ਬਾਅਦ ਇਹ ਬਾਈਕ ਨੂੰ ਬੈਕ ਕਰਕੇ ਉੱਥੋਂ ਕੱਢ ਲੈਂਦੇ ਨੇ ਜਿਸ ਤੋਂ ਬਾਅਦ ਬਾਈਕ ਸਟਾਰਟ ਕਰਦੇ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀਆਂ ਇਹ ਤਸਵੀਰਾਂ ਕੈਦ ਹੋਈਆਂ ਨੇ। ਤਾਂ ਗੌਰ ਦੇ ਨਾਲ ਵੇਖੋ ਇਹਨਾਂ ਚਿਹਰਿਆਂ ਨੂੰ। ਜੇਕਰ ਕੋਈ ਵੀ ਜਾਣਕਾਰੀ ਮਿਲਦੀ ਹੈ ਤਾਂ ਇਸ ਸੰਬੰਧੀ ਪੁਲਿਸ ਨੂੰ ਜ਼ਰੂਰ ਸਾਂਝੀ ਕਰੋ। ਤਾਂ ਦੱਸ ਦਈਏ ਕਿ ਇਹ ਚੋਰੀ ਬਟਾਲਾ ਤੋਂ ਸਾਹਮਣੇ ਆਈ ਹੈ ਜਿੱਥੇ ਚੋਰਾਂ ਦੇ ਵੱਲੋਂ ਸ਼ਰੇਆਮ ਇਸ ਬਾਈਕ ਦੀ ਚੋਰੀ ਕੀਤੀ ਗਈ ਹੈ। ਤਾਂ ਦਿਨ ਦੇ ਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਕੈਮਰੇ ਦੇ ਵਿੱਚ ਇਹ ਚੋਰ ਕੈਦ ਹੋਏ ਨੇ। ਤਾਂ ਗੌਰ ਦੇ ਨਾਲ ਤਸਵੀਰਾਂ ਦੇਖੋ ਅਤੇ ਇਹਨਾਂ ਚੋਰਾਂ ਨੂੰ ਲੱਭਣ ਦੇ ਵਿੱਚ ਮਦਦ ਕਰੋ। ਤਾਂ ਇਸ ਤੋਂ ਪਹਿਲਾਂ ਕਿ ਇਹ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤਾਂ ਇਸ ਸੰਬੰਧੀ ਜਾਣਕਾਰੀ ਜ਼ਰੂਰ ਸਾਂਝੀ ਕਰੋ ਜੇਕਰ ਇਹ ਚੋਰ ਤੁਹਾਨੂੰ ਕਿਤੇ ਵੀ ਵਿਖਦੇ ਨੇ।